के गाना पिंड के एक बंडेविक से भरे हुए ट्रक को रात में आग लग गई है। वो ट्रक नंगापुर से आया हुआ है, गन्ना पीन फैक्ट्री में जाना था। थाना प्रभारी जितेंद्र कुमार ने बताया है कि ट्रक के कंडक्टर ट्रक चला रहा था, जिसके ट्रक के बैक करते लगा और साथ में बिजली की तारों को लगे एक ट्रक में आग लग गई है, जिसके फायर बिगोड़ ने आकर बजाय आग ट्रक का मालिक के लाख रुपए का नुकसान हो चुका है। आप देख सकते हैं प्राइम ब्रेकिंग न्यूज चैनल के लिए राजकुमार नंगल जी की रिपोर्ट। ਸਾਨੂੰ 3 ਵਜੇ ਫੋਨ ਆਇਆ ਜੀ, ਅਸੀਂ ਇੱਥੇ ਪਹੁੰਚੇ ਜਦੋਂ ਮੌਕਾ ਨੇ ਕੇ ਦੇਖਿਆ ਟਰੱਕ ਨੂੰ ਅੱਗ ਲੱਗ ਚੁੱਕੀ ਸੀ। ਤਾਂ ਜੋ ਦੱਸਿਆ ਜਾਂਦਾ ਹੈ ਕਿ ਇੱਥੇ ਜਦੋਂ ਲੋਕ ਜਿਹੜੇ ਕਾਫੀ ਇਕੱਠੇ ਹੋਏ ਤੇ ਉਹਨਾਂ ਕੋਲੋਂ ਪੁੱਛਿਆ ਕਿੱਥੇ ਗਿਆ ਤੇ ਦੇਖਿਆ ਵੀ ਇੱਥੇ ਟਰੱਕ ਮਤਲਬ ਬੈਕ ਕਰਦੇ ਅੱਗ ਲੱਗੀ ਹੈ ਤਾਰਾਂ ਨਾਲ, ਜਿੱਦਾਂ ਵੀ ਬੈਕ ਕਰਦਾ ਸੀ ਪਿੱਛੋਂ ਅੱਗ ਲੱਗ ਗਈ ਟਰੱਕ ਨੂੰ। ਉਸ ਤੋਂ ਬਾਅਦ ਤੂੜੀ ਵਾਲਾ ਟਰੱਕ ਆ ਉਹ ਇਹਦੇ ਵਿੱਚ ਪੋਲ ਦੇ ਵਿੱਚ ਵੱਜਾ, ਤਾਰਾਂ ਭਿੜੀਆਂ ਆਪਸ ਵਿੱਚ, ਉਹ ਅੱਗ ਲੱਗੀ ਬੜੇਵਿਆਂ ਵਾਲੀ ਸੀ ਟਰਾਲੀ, ਜਿਹੜੀ ਟਰੱਕ ਬੜੇਵਿਆਂ ਵਾਲਾ ਸੀ। ਕਾਫੀ ਕੋਸ਼ਿਸ਼ ਕੀਤੀ, ਫਾਇਰ ਬ੍ਰਿਗੇਡ ਵੀ ਆਈ, ਪੁਲਿਸ ਵੀ ਆਈ, ਆਪਣੀ ਕੋਸ਼ਿਸ਼ ਕੀਤੀ ਭਜਾਉਣ ਦੀ ਤੇ ਫਿਰ ਕਾਬੂ ਅੱਗ ਤੇ ਪਾ ਲਿਆ। ਕਿੱਥੇ ਦੀ ਗੱਡੀ ਆ ਇਹ? ਗੱਡੀ ਦੂਸਰੀ ਆਪਣੇ ਜੈਰਮਿਲ ਵਾਲਿਆਂ ਦੀ ਗੱਡੀ ਆ ਜੀ। ਇਹ ਕੱਲ੍ਹ ਸ਼ਾਮ ਇੱਥੇ ਖੜੀ ਸੀ ਪੈਪਸੀ ਗਦਾਮ ਦੇ ਕੋਲ, ਡਰਾਈਵਰ ਇਹਦਾ ਛੁੱਟੀ 'ਤੇ ਚਲੇ ਗਿਆ ਸੀ ਅਤੇ ਕੰਡਕਟਰ ਸੀ ਉਹ ਲੈ ਕੇ ਆਇਆ, ਉਹ ਚਲਾ ਰਿਹਾ ਸੀ। ਇਹ ਰਾਤ 1:30 ਵਜੇ ਦਾ ਟਾਈਮ ਸੀ। ਇਹ ਰਾਤ ਦੀ ਗੱਲ ਹੈ ਜੀ, ਇੱਕ ਟਰਾਲਾ ਸੀ ਜਿਹਦੇ ਵਿੱਚ ਬੜੇਵੇਂ ਲੱਦੇ ਹੋਏ ਸੀ, ਜੋ ਅੱਗੇ ਫੈਕਟਰੀ ਨੂੰ ਲੈ ਕੇ ਜਾਂਦਾ ਸੀ ਉਹਦਾ ਡਰਾਈਵਰ ਸੀ ਜੋ, ਬਟ ਉਹ ਰਾਤ ਨੂੰ ਉੱਥੇ ਖੜ੍ਹਾ ਕਰ ਗਏ ਅਤੇ ਡਰਾਈਵਰ ਆਪਣੇ ਘਰ ਨੂੰ ਚਲਾ ਗਿਆ। ਜਿਹੜਾ ਕੰਡਕਟਰ ਸੀ ਜਿਹੜਾ ਦੂਸਰਾ ਨਾਲ, ਉਹ ਨਾਲ ਉਹਦੇ ਵਿੱਚ ਹੀ ਸੁੱਤਾ ਪਿਆ ਸੀ। ਇੱਕ ਤਾਰਾਂ ਦੀ ਸਪਾਰਕਿੰਗ ਨਾਲ, ਬਿਜਲੀ ਤਾਰਾਂ ਨਾਲ ਉੱਥੇ ਅੱਗ ਲੱਗ ਗਈ, ਜੋ ਬਹੁਤ ਜ਼ਿਆਦਾ ਡੈਮੇਜ ਹੋ ਗਿਆ ਅਤੇ ਮੌਕੇ 'ਤੇ ਫਾਇਰ ਬ੍ਰਿਗੇਡ ਵੀ ਮੰਗਾਈ ਗਈ, ਲੇਕਿਨ ਉਸ ਹੱਦ ਤੱਕ ਜਦ ਤੱਕ ਫਾਇਰ ਬ੍ਰਿਗੇਡ ਪਹੁੰਚੀ ਸੀ ਉਹ ਹੱਦ ਤੱਕ ਕਾਫੀ ਨੁਕਸਾਨ ਹੋ ਚੁੱਕਿਆ ਸੀ ਅਤੇ ਮਾਲਕ ਵੀ ਮੌਕੇ 'ਤੇ ਪਹੁੰਚ ਗਏ ਸੀ।